हवा इन ज्यादा नहीं हैगी मजे गाइस लोहड़ी की शॉपिंग हाले हो रही है ये ला लो कि हाले अद्धिया गुड्डिया ने बाय कर लिया हूँ इन्हों चो आप जो टेस्ट करा जी पाकिस्तानी डिजाइन आ देखो डिजाइन किन्ने घेंट आ इधर भी आ देखो सो अज आप थोड़िया डाके देखा हवा ठीक ठाक चल रही है थोड़ी एक पतंग ही उड़ाने ट्राई करते हैं आ देखो डिजाइन बड़ा घेंट आता यह बड़ी महंगी पतंग यार चल भी आ सारे कुछ बतावे एक आ भी इधर ही पे हुए तीन तवे आते हैं स्पैशल आ बनवाए हैं डिजाइन वाले बहुत बढ़िया ये नॉर्मल एक मानसा वाला कट ला केड़ा मानसा वाला आ आ कर दे वाह ओ मां पीछे का मान साहब क्या बजे हां देखो जी डिजाइन देखो यार कितना घेंडा मजेदार इका कर ला सत श्रीकाल की हाल चाल ठीक ठाक सारे एक होर गाइड ब्लॉग सारा स्वागत है यार सवेर की आप वेट कर रहे हैं कि हवा चले तो हूँ टाइम हो जी शाम के 5:30 हूँ थोड़ी बहुत हवा चलनी स्टार्ट हुई है तो गुड्डी भी थोड़ी बहुत उड़नी स्टार्ट हो गई है तो मैं क्या क्यों ना जो आप लोहड़ी स्टाश इकट्ठा कर रहे हैं क्यों ना वो तीन चार गुड्डिया टेस्ट की जाकि स्टाश इन्ना क्या जबरदस्त होने वाला ना सो बस एक दो दिन वीडियो आ जाएगी बस आप गुड्डिया वगैरह इकट्ठिया कर रहे हैं जिथे जिथे बन ली दतिया ही सो अज आप डावे जी एक त्याड़ी पतंग जेड़ा एक ही पीस रह गया होया ही सो पहला आप डावे तो इधर डालो डालो तो इधर परियां ने तो ये भी डावे तो आ डिजाइन चेक करो यार आ देखो ये डिजाइन दे ला लो कि 80 कटिंग लगिया ने 80 कटिंग 80 आ भी देखो यार कैंड तो पतंग बस उड़ी गई है हवा ठीक ठाक अज पर चल जूगी जिस तरह लगता वा कि गुड्डी काफ़ी उड़नी स्टार्ट हो गई हुई है सवेर तो सारे वेख रहे कि हवा चले हवा नहीं चल रही तो हूँ जिमें हवा चलनी स्टार्ट हुई है तो सारे अपने अपने कोठे चढ़ के गुड्डिया उड़ियाँ सारे ने स्टार्ट कर दी हुई ने आई अज आप डाके देखेंगे मछला लो जी भूतल मछला आ डिजाइन एरकी नवे आए हैं मार्केट से तो एक आ वा मान साहब यार कलर कॉन्ट्रास्ट देखो कितना सोहना बनाया हुआ ये पेपर थोड़ा मोटा वा थोड़ी तेज हवा चुड़ने हैं गुड्डे ना देखो एक तावी दे विच अभी पाकिस्तानी डिजाइन हैगा वा सो अभी अज आप टेस्ट करांगे बाकी जिहड़ा लोहड़ी स्टाश जिहड़ा इकट्ठा कर रहे हैं वह जबरदस्त है यार तो पतंग भी ऑलमोस्ट वध चुकी है हवा लग रही है भारी कि भारी फुल खिंची है ओए माड़ी जी कर दी कर सैट थोड़ी इधर जाती है हेलो पतंग नू ला ली यार जो कि पतंग बधूगी ना फिर वधावांगे वैसे पतंग सैट है यार आहो मजेदार पेचा लावांगे ना वधिया जिहा फिर मैं आऊं फिर डावांगे इन्हें रहण दिए यार क्योंकि बहुत ही अनमोल पतंग आ अंदर पर गल डोने आ हाथ से मारते हैं क्योंकि हले यही चलना वा हले हले हाथ ही चलणगे ਉਹ ਵਧੇਣਾ ਵਧਾ ਦੋ ਯਾਰ ਵਧੇਣਾ ਵਧੇਣਾ ਵਧ ਗਿਆ ਕਿ ਬੁਰੀ ਬੁਰੀ ਚੱਲ ਗਈ ਨਾ ਦੇਖ ਲੋ ਮਿੰਟਾਂ 'ਚ ਇਹਨੂੰ ਲਈ ਯਾਰ ਸਾਰੇ ਹਾਲੇ ਖਿੰਚੀ ਆ ਰਹੀ ਆ
ਪਰ ਇਹ ਲਈ ਡਾਉ ਤੇ ਹੀ ਪਹਿਲਾਂ ਪਰ ਇਹ ਡਾਉ ਹੁੰਦੇ ਆ ਸਾਰੇ ਖਿੰਚੇ ਵਾਲੇ ਆ ਇਹ ਗੁੱਡੇ ਹੈਗੇ ਆ ਪੇਟੇ ਵਧਾਉਣ ਵਾਲੇ ਇੱਥੇ ਸਾਰੇ ਹੈਗੇ ਹੱਥ ਮਾਰ ਵਾਲੇ ਆਹੋ ਐਵੇਂ ਵੇਸਟ ਨਹੀਂ ਕਰਨਾ ਆਪਾਂ ਗੁੱਡੇ ਤੇ ਹੁਣ ਆਪਾਂ ਆ ਡੋਨੇ ਆ ਪਰੀਅਲ ਤੇ ਹੱਥ ਤੋਂ ਮਾਰਦੇ ਆ ਚਲੋ ਆ ਸਹੀ ਹੈ ਗੁੱਡੇ ਘੈਂਟ ਕੁੱਚੀ ਕੁੱਚੀ ਮਾਰ ਤਲਾਣੀ ਸੀ ਭਾਈ ਨੇ ਤਲਾਣੀ ਤਲਾਂ ਜਰਾ ਕੀ ਪਾਤੀ ਹੋਰ ਤਰ੍ਹਾਂ ਡੰਡਿਆ ਵਾ ਤਾਂ ਤਲਾਉਣੀ ਪੋਣੀ ਹੁੰਦੀਆਂ ਪਰ ਅਹੀਂ ਨਹੀਂ ਜੇ ਪਾਈ ਆ ਬੰਦੇ ਨੇ ਪਾਈ ਬੰਦਾ ਆਇਆ ਮਾਰਕੀਟ ਚ ਓਏ ਓਏ ਇੱਕ ਮਿੰਟ ਲਈ ਕੈਮਰਾ ਇੱਧਰ ਕਿਤੇ ਨਾ ਦੇ ਤਾਂ ਖਿੱਚੇ ਮਾਰਤਾ ਵਾਹ ਗੁੱਡ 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 ਬੇਬੀ ਮੇਰੇ ਤਲਾਵਾਂ ਦਾ ਕਮਾਲ ਆ ਉਹ ਤਾਂ ਬਿਨਾ ਆਪਣੇ ਜਾਣੇ ਹਰਮਾ ਵਧਾ ਲਾ ਪਹਿਲਾਂ ਵਧਾ ਲਾ ਵਧਾ ਲਾ ਇੰਨਾ ਵੀ ਕੌਨਫੀਡੈਂਸ ਚੰਗਾ ਨਹੀਂ ਹੁੰਦਾ ਵਧਾ ਲਾ ਪਹਿਲਾਂ ਕਿੱਥੋਂ ਉੱਡਿਆ ਏ ਕੀ ਕਿਹਾ ਸੀ ਤੈਨੂੰ ਨਹੀਂ ਕੀ ਕਿਹਾ ਸੀ ਤੈਨੂੰ ਕਿੱਥੋਂ ਖਿੱਚਾ ਮਾਰਨ ਦਾ ਯਾਰ ਜਾ ਯਾਰ ਬੇਇੱਜ਼ਤੀ ਕਰਾਤੀ ਯਾਰ ਤੇ ਘਰ ਚਲੇ ਆ ਦੇਖੋ ਮੇਰੇ ਮੇਰੇ ਘਰ ਵਾਲ ਲੱਗਾ ਮੁਰਗੀਆਂ ਉਂਗਲ ਚਲੀ ਜਾਂਦੀ ਫਿਰ ਤਾਂ ਆਪਾਂ ਸ਼ੁਰੂ ਨੂੰ ਤਲਾਵਾਂ ਪਾ ਕੇ ਵਧਾ ਦਿੱਤਾ ਹੋਇਆ ਹੱਥ ਤੋਂ ਮਾਰਾਂਗੇ ਤੇ ਇੱਧਰ ਉਸਤਾਦ ਜੀ ਵਾਲੇ ਗੁੱਡੇ ਨੂੰ ਤਲਾਵਾਂ ਪੈ ਰਹੀਆਂ ਨੇ ਇੱਧਰ ਤੇ ਆਪਾਂ ਭੂਤ ਨੂੰ ਵੀ ਤਲਾਵਾਂ ਪਾ ਦਿੱਤੀਆਂ ਹੋਈਆਂ ਨੇ ਥੋੜੀ ਜੀ ਹਵਾ ਹੋਰ ਤੇਜ਼ ਹੋ ਜੇ ਉਹ ਚਰੋਮਾ ਲੱਗ ਗਿਆ ਥੋੜੀ ਜੀ ਹੋ ਹੀ ਗਈ ਆ ਗੁੱਡੀ ਡੋਂ ਲੱਗੀ ਹੋਈ ਆ ਗੁੱਡ ਹਵਾ ਹੋ ਗਈ ਆ ਬਸ ਕੋਈ ਵੱਡਾ ਗੁੱਡਾ ਨਹੀਂ ਡਾਰਿਆ ਯਾਰ ਵੱਡਾ ਗੁੱਡਾ ਡਾਵੇ ਤੇ ਫਿਰ ਆਪਾਂ ਇਹਨਾਂ ਪੇਚਾ ਵਧਾਈਏ ਪਿਆ ਪਿੱਛਾ ਚਲੋ ਕੋਈ ਨਹੀਂ ਯਾਰ ਪਾ ਯਾਰ ਗਾਈਸ ਆ ਵੀ ਪਤੰਗਾਂ ਲਿਆਂਦੀਆਂ ਸੀ ਇਹ ਹੈਗੀਆਂ ਬੀਚ ਵਾਲੀਆਂ ਇਹ ਸਾਰੀਆਂ ਫੈਬਰਿਕ ਦੀਆਂ ਨੇ ਅੱਜ ਹਵਾ ਇੰਨੀ ਜ਼ਿਆਦਾ ਨਹੀਂ ਹੈਗੀ ਤਾਂ ਕਰਕੇ ਉੱਡ ਨਹੀਂ ਰਹੀਆਂ ਜਿੱਦਣ ਹਵਾ ਹੋਈ ਨਾ ਤੇ ਉੱਦਣ ਉੱਡਣਗੀਆਂ ਦੇਖੋ ਉੱਡਦੀਆਂ ਕਿਦਾਂ ਇਹ ਬੀਚ ਵਾਲੀਆਂ ਯਾਰ ਇੱਥੇ ਇੱਥੇ ਡੋਰ ਬੰਨ ਗਏ ਨਾ ਬਸ ਇਹਨਾਂ ਨੇ ਆ ਉੱਡੀ ਜਾਣਾ ਯਾਰ ਇੱਦਾਂ ਅਸੀਂ ਹੈਗੀ ਇੱਕ ਬੈਟਮੈਨ ਵਾਲੀ ਹੈਗੀ ਯਾਰ ਆ ਦੇਖਿਓ ਆ ਖੁੱਲੇ ਭਾਜੀ ਇਹ ਦੂਜੇ ਬੰਨੇ ਹਾਂ ਜਿੱਦਣ ਹਵਾ ਬਹੁਤ ਹੀ ਤੇਜ਼ ਹੋ ਗਈ ਜਿੰਨੀ ਕੁ ਤੇਜ਼ ਹਵਾ ਬੀਚ ਤੇ ਚੱਲਦੀ ਹੈ ਨਾ ਉਹਦੇ ਹਿਸਾਬ ਨਾਲ ਹੁੰਦੀਆਂ ਹੈ ਤੇ ਹੁਣ ਆਪਾਂ ਡੋਨੇ ਆ ਜੀ ਆ ਮਾਨ ਸਾਹਿਬ ਵਾਲਾ ਗੁੱਡਾ ਟੈਸਟ ਕਰਦੇ ਕਿੱਦਾਂ ਦੌੜਦਾ ਵਾ ਵੈਸੇ ਯਕੀਨ ਤੇ ਪੂਰਾ ਵਾ ਕਿ ਉੱਡ ਜਾਊਗਾ ਪਰ ਹਵਾ ਥੋੜੀ ਘੱਟ ਆ ਬਾਕੀ ਦੇਖਦੇ ਹਾਂ ਉੱਡ ਗਿਆ ਕਿੱਡਾ ਸੋਹਣਾ ਲੱਗਣ ਦੇ ਰੋਡ ਦਾ ਸੈੱਟ ਵੀ ਪੂਰਾ ਹੈ ਨਾ ਮਛਲਾ ਉੱਡ ਗਿਆ ਉਹਨਾਂ ਪਿੱਛੇ ਲਾਵਾਂਗੇ ਕਿੱਡਾ ਸੋਹਣਾ ਲੱਗਣ ਦੇ ਰੋਡ ਦਾ ਪਹਿਲਾਂ ਇਹਨੂੰ ਥੋੜ੍ਹਾ ਵਧਾ ਲਈਏ ਫਿਰ ਪੇ ਚਲਾਵਾਂਗੇ ਮਜ਼ਾ ਆ ਰਿਹਾ ਯਾਰ ਗੁੰਦਾ ਇਹਨੂੰ ਇੱਧਰ ਰੱਖੇ ਰੱਖੇ ਚੱਲਿਆ ਉਹਦਾ ਕੀ ਬੰਦਾ ਇੱਥੇ ਵੱਡੇ ਗੁੱਡੇ ਡਾਊਗਾ ਦੱਸੋ ਉਹ ਵੀ ਗਿਆ ਵਾ ਪਰ ਡੋਰ ਨਿੱਕੀ ਗੁੱਡੀ ਡਾਉਂਦੇ ਹੁਣ ਆ ਲਾ ਕੇ ਕੀ ਵਧਾਊਗਾ ਯਾਰ ਇਸ ਬੰਦਾ ਗੁੱਡਾ
ਇਹ ਕਿਤੇ ਲੁੱਕ ਵੀ ਜਾਂਦੇ ਇਹ ਪੇਚਾ ਲਾ ਕੇ ਨਾ ਚੱਕਣ ਲੱਗੇ ਦੇ ਦੋ ਦੋ ਤੁਸੀਂ ਨਾ ਕਿਸੇ ਨਾ ਕਿਸੇ ਕਿ ਯਾ ਇਹ ਦਾ ਇਹਨੂੰ ਲਾ ਲਈ ਹੀ ਯਾਰ ਹੁਣ ਆਪਾਂ ਹੌਲੀ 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 ਗੁੱਡਾ ਵਾਪਸ ਲਾ ਰਹੇ ਹਾਂ ਕਲੀਅਰ ਏਦਾਂ ਗੁੱਡੇ ਨੂੰ ਵੇਸਟ ਕਰਕੇ ਫਾਇਦਾ ਕੋਈ ਨੀ ਓਏ ਟੁੱਟ ਗਿਆ ਫੜ ਵੀ ਲਿਆ ਗਿਆ ਇਹਨੇ ਇੱਕਦਮ ਇਹਨੂੰ ਵਕਤ ਬਦਲ ਦਿਆ ਜਜ਼ਬਾਤ ਬਦਲ ਦਿਏ ਜ਼ਿੰਦਗੀ ਬਦਲ ਦੀ ਧਿਆਨ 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 ਉਹ ਕਾਲਾ ਕਾਲਾ ਹੀ ਉੱਪਰ ਪਤਾ ਮੈਨੂੰ ਮਛਲਾ ਪੂਤਲ ਡੋ ਲੱਗੇ ਸੀ ਉਧਾਰ ਗਈ ਯਾਰ ਕੋਈ ਗੱਲ ਨੀ ਬੜਾ ਸਹੀ ਡਿਜ਼ਾਇਨ ਬੜਾ ਘੈਂਟ ਜਿਹਾ ਹਨਾ ਅਜੀਬ ਜਿਹਾ ਡਿਜ਼ਾਇਨ ਦਾ ਉੱਡਣ ਚ ਵਧੀਆ ਪਰ ਭਾਰਾ ਉੱਡਣ ਚ ਵੀ ਉਹ ਪਿੱਛੇ ਵੇਖੀ ਕਿੰਨੀ ਗੁੱਡੀ ਯਾਰ ਅੱਗੇ ਕੈਨੇਡਾ ਵਾਲਾ ਲਾਲ ਜਿਹਾ ਪਰ ਉਹ ਡੋਰ ਬੜੀ ਅੱਗੇ ਯਾਰ ਵਧਾਉਣਾ ਬੜਾ ਪੈਣਾ ਆਪਾਂ ਨੂੰ ਵਧਾਲਾ ਉਦਾਂ ਵੀ ਵਧਾਉਣੀ ਫੈਨ ਥੋੜਾ ਹੋਰ ਵਧਾ ਫੇਰ ਸਾਹਿਬ ਕਿੱਦਾਂ ਵਧੀਆ ਲੱਗਣਾ ਜੀ ਲੈ ਮੈਨੂੰ ਲੱਗਦਾ ਉਹ ਗੁੱਡਾ ਬੜੀ ਦੂਰ ਲੈ ਲਓ ਭਰਾਵਾ ਖੜ ਜਾ ਵਧਾਉਣ ਦੇ ਥੋੜਾ ਵਧਾਲਾ ਵਧਾਲਾ ਵਧਾ ਥੱਲੇ ਥੱਲੇ ਕਰਕੇ ਵਧਾਲਾ ਹੋਰ ਆਹੋ ਵਧੀਆ ਲਈ ਖੁੱਲੀ ਡੋਰ ਦਈਏ ਖੁੱਲੀ ਡੋਰ ਦਈਏ ਓਕੇ ਖੁੱਲੀ ਦਈਏ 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 ਆਹੋ ਆਹੋ ਥੱਲੋਂ ਇਹ ਲੱਗਾ ਲੱਗਾ ਪੱਕਾ ਬਾਲੇ ਤਲਾਵਾਂ ਦਾ ਕੰਮ ਖਰਾਬ ਹੋ ਗਿਆ ਯਾਰ ਆ ਗਿਆ ਹਾਂ ਢਿੱਲੀ ਢਿੱਲੀ ਕਿੱਦੀ ਨਾ ਡੋਰ ਹੁਣ ਕਿੱਦਾਂ ਤੋੜ ਲਈ ਆਪਾਂ ਤੋੜ ਲਈ ਕਿੱਦਾਂ ਤੋੜ ਲਈ ਮੰਮਾ ਗਾਂਢੀ ਪੈ ਗਈ ਉੱਥੇ ਐਡੀ ਪੱਕੀ ਤੇ ਇਹ ਤਾਂ ਹੁਣ ਉਹਦੀ ਗਲਤੀ ਨਾ ਹਟਦੇ ਤੂੰ ਯਕੀਨ ਕੀਤਾ ਆਹ ਦੇਖਿਓ ਕਿੰਨੀ ਵਾਰੀ ਫਿਆ ਜੀ ਪੇਚਾ ਰੁਕ ਢਿੱਲ ਚੱਲ ਹੁਣ ਤੋੜ ਨਹੀਂ ਹਲ ਛੱਡਣਾ ਛੱਡਣਾ ਚੰਗਾ ਖਿੱਚ ਲਾ ਹੁਣ ਨਹੀਂ ਨਹੀਂ ਬੰਦ ਹੋ ਬੰਦ ਹੋ ਯਾਰ ਗੁੱਡਾ ਬੰਦ ਹੋ ਮੁੰਡੇ ਦਾ ਗੁੱਡਾ ਬੰਦ ਹੋ ਕੈਨੇਡਾ ਵਾਲਾ ਕੈਨੇਡਾ ਵਾਲਾ ਗੁੱਡਾ ਵਾਪਸ ਦੇਣ ਦਾ ਦਿਲ ਤਾਂ ਨਹੀਂ ਕਰ ਰਿਹਾ ਪਰ ਚਲੋ ਕੋਈ ਗੱਲ ਚੱਲ ਹੁਣ ਹਵਾ ਥੋੜੀ ਵਧੀਆ ਚੱਲਣ ਲੱਗ ਪਈ ਆ ਤੇ ਇੱਕ ਵਾਰੀ ਆਹ ਫੈਬਰਿਕ ਵਾਲੀ ਬੀਚ ਕੈਟੀ ਉਡਾ ਕੇ ਦੇਖਦੇ ਆ ਟਰਾਈ ਕੀਤੀ ਸਹੀ ਬਸ ਇਹ ਹੈਗੀ ਯਾਰ ਬਸ ਏਦਾਂ ਹਵਾ ਤੇਜ਼ ਹੋਵੇ ਇਹਨੂੰ ਏਦਾਂ ਫੜ ਕੇ ਰੱਖ ਲਓ ਯਾਰ ਆਪੇ ਉੱਡੀ ਜਾਂਦੀ ਆ ਹਵਾ ਤੇਜ਼ ਚਾਹੀਦੀ ਬਸ ਹਵਾ ਮਿਲਦੀ ਰਹੇ ਇਹਨੂੰ ਝੋੜਦੀ ਰਹੂਗੀ ਇਹਨਾਂ ਮੈਂ ਪੇਚਾ ਨਹੀਂ ਲਾ ਸਕਦੇ ਬਸ ਇਹ ਕਿ ਬਸ ਇਹਨੂੰ ਉਡਾ ਕੇ ਏਦਾਂ ਰੱਖੀ ਜਾਓ ਨਾ ਇਹਦੀ ਪ੍ਰੋਪਰ ਤੇਜ਼ ਹਵਾ ਚਾਹੀਦੀ ਆ ਵੇਖੀ
ਕਿੰਨੀ ਫਨੀ ਜੀ ਗੱਡੀ ਆ ਯਾਰ ਇਹ ਗਲਾਈਡਰ ਜਣੀ ਨਹੀਂ ਹੁੰਦਾ ਵੱਧ ਗਈ ਵਾਜਾ ਹਵਾ ਤੇਜ਼ ਹੈ ਡੋਰ ਮੰਗਦੀ ਥੋੜੀ ਥੋੜੀ ਹਾਂ ਹਵਾ ਚਾਹੀਦੀ ਯਾਰ ਵਸੇ ਨੂੰ ਉਹ ਵੱਧ ਗਈ ਵਾਜਾ ਵਾਜੀ ਇਹਨੀ ਕਿ ਨਹੀਂ ਕਿ ਤੁਮ ਕਹਿੰਦਾ ਪਤੰਗ ਉਡਣੀ ਇਹਨੀ ਕਿ ਨਹੀਂ ਕਹਿੰਦਾ ਤੁਣਕਾ ਨਹੀਂ ਬਸ ਇਹਨੂੰ ਇਹ ਕੀ ਹਾਂ ਬਈ ਢਿੱਲਦੇ ਹੀ ਜਾਓ ਢਿੱਲਣਾ ਉੱਡੂਗੀ ਬਸ ਦਾ ਹੀ ਮੇਰੇ ਜਿੰਨੀ ਵੱਧਦੀ ਆ ਵੱਧ ਜਾਣੀ ਵੈਸੇ ਪਰ ਪੇਚਾ ਨਹੀਂ ਲਾ ਸਕਦੇ ਇਹਨਾਂ ਕਿੰਨੀ ਵੱਧ ਗਈ ਯਾਰ ਇਹਨੂੰ ਖਿੱਚੀ ਆਪਾਂ ਖਿੱਚੀ ਇਹਨੂੰ ਖਿੱਚ ਕੇ ਦੇਖੀ ਤੂੰ ਵਧਾਈ ਆ ਵਧਾਉਂਦੇ ਹਾਂ ਮੈਂ ਪਤਾ ਕਹਿੰਦੇ ਇਹਨੂੰ ਇਹਨੂੰ ਤਲਾਣ ਪਾਲੀ ਸੀ ਆਪਣੇ ਤਰੀਕੇ ਨਾਲ ਪਰ ਉਸ ਤਰੀਕੇ ਯਾਰ ਪਤਾ ਕਿ ਇਹਦੇ ਪਿੱਛੇ ਪਲਾਸਟਿਕ ਲੱਗਣਾ ਜਿਹੜਾ ਭਾਰਾ ਹੁਣ ਹੁਣ ਵੇਖੀ ਆਹ ਜਦੋਂ ਆਹ ਖਿੱਚੂ ਮੈਂ ਜਦੋਂ ਦੀ ਖਿੱਚੂਗਾ ਪਰ ਇਹ ਗਿਣ ਆਉਂਦੀ ਹੈ ਪਰ ਹੁਣ ਬੜੀ ਵਧੀਆ ਇਹਦੀ ਕਹਿ ਰਹੇ ਨੇ ਆਪਣੇ ਤਰੀਕੇ ਨਾਲ ਤਲਾ ਪਾ ਲੈਂਦੇ ਆ ਦੇਖਦੇ ਟਰਾਈ ਕਰਕੇ ਵਧਾਵੇ ਵੱਧ ਜਾਣੀ ਆ ਹੌਲੀ ਹੌਲੀ ਕਰਨਾ ਇੱਦਾਂ ਨਾ ਕਰ ਹੌਲੀ ਅਸੀਂ ਵਧਾਈਏ ਯਾਰ ਬਸ ਇੱਦਾਂ ਡੋਰ ਛੱਡੀ ਜਾ ਸਾਡੀ ਆਡੀਅੰਸ ਨੇ ਵੀ ਕਹਿਣਾ ਇਹ ਕੀ ਵੰਨ ਸੁਵੰਨੀਆਂ ਗੁੱਡੀਆਂ ਲਾਉਂਦੇ ਰਹਿੰਦੇ ਆ ਇਹਨੂੰ ਖਿੱਚ ਹਾਂ ਖਿੱਚ ਹਾਂ ਓਏ ਓ ਅੜ ਗਈ ਬਚ ਗਈ ਖਿੱਚੀ ਹੁਣ ਇਹਨੂੰ ਖਿੱਚੀ ਹਰਮਨ ਬੜੀ ਘੈਂਟ ਉੱਡੇ ਸਾਡੇ ਘਰ ਤਾਂ ਪੰਜ ਛੇ ਹੈਗੀਆਂ ਦੇਖੋ ਇੱਕ ਆ ਵੀ ਡਿਜ਼ਾਇਨ ਆ ਅੱਜ ਹਵਾ ਵਿੱਚੋਂ ਜੇ ਠੀਕ ਠਾਕ ਚੱਲੀ ਸੀ ਪਰ ਫਿਰ ਤੋਂ ਯਾਰ ਹਵਾ ਬੰਦ ਹੋ ਗਈ ਕਾਫੀ ਸਾਰੇ ਕਮੈਂਟਸ ਆ ਰਹੇ ਸੀ ਕਿ ਵੀਰੇ ਲੋਹੜੀ ਸਟਾਸ਼ ਦਾ ਵਲੋਗ ਕਿਉਂ ਨਹੀਂ ਆ ਰਿਹਾ ਯਾਰ ਲੋਹੜੀ ਵਾਸਤੇ ਜਿਹੜੀਆਂ ਗੁੱਡੀਆਂ ਦੀ ਸ਼ੋਪਿੰਗ ਆਪਾਂ ਕਰ ਰਹੇ ਹਾਂ ਹਾਲੇ ਕੰਪਲੀਟ ਨਹੀਂ ਹੋਈ ਮਤਲਬ ਕਿ 70% ਸ਼ੋਪਿੰਗ ਕਰ ਲਈ ਹੋਈ ਆ ਅਸੀਂ ਦੇਖ ਸਕਦੇ ਇੱਧਰ 3 ਤਾਵੇ ਨੇ 6 ਤਾਵੇ ਵੀ ਹੁਣੇ ਆਪਾਂ ਜਸਟ ਲੈ ਕੇ ਆਏ ਹਾਂ ਦੇਖੋ ਬੰਨੇ ਹੋਏ ਆ ਸੋ ਸ਼ੋਪਿੰਗ ਹਾਲੇ ਹੋ ਰਹੀ ਆ ਪਤੰਗਾਂ ਰਹਿੰਦੀਆਂ ਨੇ ਛੋਟੀਆਂ ਗੁੱਡੀਆਂ ਵੀ ਆ ਗਈਆਂ ਹੋਈਆਂ ਨੇ ਤੇ 6 ਤਾਵੇ ਰਹਿੰਦੇ ਨੇ ਜਿਹੜੀ ਕਿ ਆਪਾਂ ਸਪੈਸ਼ਲ 10-12 ਪੀਸ ਬਣਾਏ ਆ ਇੱਧਰ ਵੀ ਵੇਖ ਲਓ ਕਿ ਇੱਧਰ ਵੀ 6 ਤਾਵੇ 6 ਪੀਸ ਹੈਗੇ ਆ ਇਹਨਾਂ ਦੇ ਜਿਹੜੇ ਡਿਜ਼ਾਈਨ ਆ ਉਹ ਤੁਹਾਨੂੰ ਹੁਣ ਲੋਹੜੀ ਸਟਾਸ਼ 2022 ਵਾਲੇ ਵਲੋਗ 'ਚ ਦਿਖਾਵਾਂਗੇ ਅੱਜ ਅਸੀਂ ਟੈਸਟ ਕਰਨਾ ਸੀ ਕਿ ਜਿਹੜੇ ਆਪਾਂ ਅੱਜ ਨਵੇਂ ਗੁੱਡੇ ਲੈ ਕੇ ਆਏ ਹਾਂ ਕਿਉਂਕਿ ਇਹਨਾਂ ਦਾ ਪੇਪਰ ਕਾਫੀ ਮੋਟਾ ਸੀ ਇਹ ਉੱਡਦੇ ਵਧੀਆ ਵਾ ਕਿ ਨਹੀਂ ਬਟ ਇਹ ਯਾਰ ਗੁੱਡੇ ਬਹੁਤ ਹੀ ਵਧੀਆ ਉੱਡਦੇ ਮਤਲਬ ਕਿ ਈਵਨ ਕਿ ਇਹਨਾਂ 'ਤੇ ਭਾਰ ਵੀ ਕਾਫੀ ਲੱਗਾ ਹੋਇਆ ਸਟੀਕਰ ਲੱਗਾ ਹੋਇਆ ਅੱਜ ਹਵਾ ਠੀਕ ਠਾਕ ਸੀ ਫਿਰ ਵੀ ਬੜੇ ਵਧੀਆ ਉੱਡ ਰਹੀ ਅਤੇ ਜਿੱਦਣ ਹਵਾ ਵਧੀਆ ਹੋਈ ਲੋਹੜੀ 'ਤੇ ਹਵਾ ਬਹੁਤ ਘੈਂਟ ਆ ਸੋ ਉਦੋਂ ਉਡਾਵਾਂਗੇ ਅਤੇ ਇਸ ਲੋਕ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ ਬਾਕੀ ਸਾਰੀਆਂ ਗਾਈਡਸ ਤੁਹਾਨੂੰ ਦਿਖਾਵਾਂਗੇ ਲੋਹੜੀ ਸਟਾਸ਼ ਵਾਲੇ ਲੋਕ 'ਚ ਯਾਰ ਐਰ ਕੀ ਲੋਹੜੀ 'ਤੇ ਆਪਾਂ ਇੰਨਾ ਕੁ ਖਰਚਾ ਕੀਤਾ ਹੋਇਆ ਨਾ ਮਤਲਬ ਕਿ ਕੋਈ ਹਿਸਾਬ ਹੀ ਨਹੀਂ ਹਾਲੇ ਹਿਸਾਬ ਆਪਾਂ ਕਰਨਾ ਵਾ ਸੋ ਮਿਲਦੇ ਹਾਂ ਤੁਹਾਨੂੰ ਅਗਲੇ ਲੋਕ 'ਚ ਟਿਲ ਦੈਨ ਬਾਏ ਬਾਏ ਟੇਕ ਕੇਅਰ ਲੋਹੜੀ ਸਟਾਸ਼ ਲੋਕ ਹੁਣ ਅਗਲਾ ਆਊਗਾ ਅਗਲਾ ਜਾਂ ਫਿਰ ਇਸ ਤੋਂ ਅਗਲਾ ਹਾਲੇ ਡਿਸਾਈਡ ਕਰ ਰਹੇ ਹਾਂ ਸੋ ਮਿਲਦੇ ਹਾਂ ਤੁਹਾਨੂੰ ਅਗਲੇ ਲੋਕ 'ਚ ਟਿਲ ਦੈਨ ਬਾਏ ਬਾਏ